टीवी पंजाब देख रहे सारे दर्शकों का स्वागत है। फैडरल इलैक्शन तैयारियों के असी उम्मीदवार इंटरव्यूज़ कर रहे हैं, जिथे कि वक्ो वक्रे उम्मीदवार वालों वक्ो वक्रे दावे तो वादे किए जा रहे हैं, जो कि असी सीधा थोड़े तक पहुँचा रहे हैं। तो अज असी सरी सेंटर तो कंजरवेटिव वालों उम्मीदवार टीना बैंस को पहुंचे हैं। उन्होंने कैंपेन ऑफिस के असी जानने लिए पहुंचे हैं कि आखिर उन्होंने चोण मुहिम किवें चल रही है, कि मुद्दों वो मुख्य तौर के उत्ते चुक रहे हैं। सब तो पहले थोड़ा टीवी पंजाब का स्वागत है। थैंक यू मैनू थोड़े इतने आन का एंड मैं इंटरव्यू कर थैंक यू सो मच जी। तो सब तो पहला ये हो कि तुम चोण मुहिम किहड़े मुद्दों पर अपनी शुरू की है, किहड़े मुद्दों पर चोण लड़ रहे हो? खैर मैं मुद्दे तो बहुत ने, पर जिहड़े ज़्यादा सुनने च आए ने जदों कि मैं डोर नॉकिंग करदी हाँ अपने रेजिडेंट्स नाल, तो उन्होंने मैनू आइडेंटिफाई किया इमीग्रेशन तो बहुत अपसैट ने, एक अपनी अफोर्डेबिलिटी की बहुत इत्थे बहुत वड्डी समस्या है, एक गैंग क्राइम बहुत है। सो ये तीन मुद्दे जिहड़े कि बहुत बार बार मेरे सामने नज़र आए ने, तो मैनू लोगों ने मेरे नाल डिस्कस किए ने, तो मैं इन्हां ते ही जोर पा रही हाँ एंड मैं थोड़े नाल गलबात करांगी। तो फिर इन्हां ही मुद्दों के उत्ते जदों भी असी लिबरल्स तो लिबरल से लीडर्स तो आगुआ तो क्वेश्चन पूछते हैं तो इमीग्रेशन के उत्ते कहिंदे ने कि कैनेडा नूं इमीग्रेशन की लोड़ हैगी है, जिस करके इहदा बहुत ज़्यादा कैनेडा नूं फायदा हो रहा, इकोनॉमिक दे उत्ते भी इहदा पॉजिटिव इफेक्ट पै रहा। दूजी चीज़ तुसीं कीती कि जिहड़ी गैंग वायलेंस है, गैंग वायलेंस के उत्ते भी उन्होंने कहा कि उन्होंने वालों किन्ने फंड जारी किए गए तो किन्ने उन्होंने वालों कदम चुके गए। अफोर्डेबिलिटी की गल करते हो तो अफोर्डेबिलिटी के भी जिवें हुणे उन्होंने अनाउंसमेंट्स की स्मॉल बिजनेसिस के लिए भी, मतलब इन तिना इशूज से उन्होंने वालों यही दावा किया जा रहा है कि अजिहा कुछ भी कोई इशू नहीं है। खैर वो तो दावे सारिया पार्टियां करते हैं, पर साढ़े वालों ये हैगा कि मैं पहला इमीग्रेशन से गल करांगी कि इमीग्रेशन मैं भी इस सहमत हाँ कि इमीग्रेशन कंट्री नूं चाहिए है। साड़ी जिहड़ी एजिंग पापूलेशन है जो बहुत रिटायरमेंट वाल जा रही है, सो सानू इकनॉमिक इमीग्रेशन चाहिए है। मेरा वैसे नौकरी भी मैं इमीग्रेशन में ही की है, अज तो पिछले 25 सालों तो मैं गवर्नमेंट ऑफ BC नाल काम कर रही हूँ, इमीग्रेशन डिपार्टमेंट मैं काम किया है पिछले 11 साल तो। सो मेरा भी यही तजर्बा है कि इमीग्रेशन तो रिक्वायरमेंट है इस कंट्री की और असी लियावांगे इमीग्रेशन, पर असी ये भी देखना है कि वो इमीग्रेशन का इफेक्ट साढ़े कनेडियनस के उत्ते की पै रहा है। लोगों तो मैं यही सुनती आ रही हूँ कि वो कहते हैं कि साड़िया जिहड़ियां सोशल सर्विसिज ने उन्होंने कटौती लगती जा रही है, बिकॉज वो प्रॉपरली असी डिलीवर नहीं लिबरल गवर्नमेंट कर पा रही, क्योंकि इन्ना ज़्यादा स्ट्रैस इमीग्रेशन का सर्विसिज से हो गया है कि सानू पिछे असी भी इमीग्रेशन नहीं रोकांगे, पर असी सारी इसनू प्रॉपरली ऑर्गेनाइज करांगे जिदे नाल कि वो फेयर कंपैशनेट होवे इमीग्रेशन सिस्टम। इस वेले ये फेयर नहीं है कनेडियनज़ लई। की फेयर नहीं है इहदे विच? इहदे लई है कि सारे जिहड़े हॉस्पिटल्स ने उन्हां ते प्रेशर बहुत पै रहा इंफ्रास्ट्रक्चर उत्ते, असी बहुत पैसा स्पेंड कर रहे हैं उन्हां नूं जिहड़े असी रिफ्यूजी लिया रहे हैं उन्हां नूं इंटीग्रेट करन लई। मैं चाहवांगी कि उही पैसा जिहड़ा असी इंटीग्रेशन करन लई रिफ्यूजियां ते ला रहे हैं या हो मतलब इमीग्रेशनस नूं इंटीग्रेशन सोसाइटीज करन लई, उही असी अपने सीनियर सिटीजनज़ वल वो पैसे लाइए, असी वैटरनज़ वल लाइए जिहड़े कि इत्थे बहुत उन्हां दियां अजकल तां बड़ा हासा आंदा कि दो बेडरूम की बेसमेंट सुइट ही 1500 ते पहुंची हुई है, तो साढ़े सीनियर सिटीजनस का टोटल जी उन्होंने मिल रहा गवर्नमेंट वालों सिर्फ $1200 है। ये कोई ये जास्ती है मेरा ख्याल उन्होंने इजाफा होना चाहिए उन्होंने जोड़ा उन्होंने अलाउंस मिलती है सीनियर सिटीजनस में। फिर तुम क्या कि रिफ्यूजियां की गिनती के नाल कह रहे हो कि जे कंजरवेटिव की सरकार आँदी है तो रिफ्यूजियां पनाह देनी बंद कर दी जाऊगी? पनाह देनी कभी भी बंद नहीं की जाऊगी, पर पनाह सिर्फ उत्थे दिती जाऊगी जिथे कि जेनोसाइड हुंदी है, जिथे कोई डिजास्टर हुंदा है, जिथे जिहड़े कोई कैंपां च बैठे रिफ्यूजी ने उन्हां नूं तरजीह दिती जाएगी। ये नहीं कि अमरीका हुण सानूं नई जगह मिली तो असीं बॉर्डर क्रॉस करके अमेरिका च कैनेडा च आ गए तो उत्थे $2700 सानूं पर परसन फैमिली नूं मिल रहा उन्हां नूं रीसैटलमेंट करन दा। मैं चाहवांगी उह पैसे होर पासे डिफलैक्ट होण साढ़े कनेडियनस दे। फिर जो एंड्रू शेयर ने पहला भी एक मुद्दा चुकया सी कि जो टूरिस्ट आते हैं उन्होंने अगर इतने कोई बच्चा जन्म लै लैंदा तो सिटीजनशिप मिल जाती है, जो नहीं होना चाहिए है, तो फिर वह भी की यह जहा कदम चुकया जाएगा? ओ जी बर्थ टूरिज्म है जड़ा कि चाइना तो आइडेंटिफाई होया कि रिचमंड विच एक काम बहुत चल रहा है, सो उसनू भी रिव्यू सारा जड़ा बर्थ टूरिज्म है उन्होंने भी रिव्यू किया जाएगा। एट दिस पॉइंट मैं उस पोजिशन च नहीं हाँ कि मैं कहाँ कि असी की स्टैप लवेंगे, वो तो गवर्नमेंट फॉर्म करन दे बाद ही पॉलिसीज बननगियाँ। तो फिर तुम सरी सेंटर के लोगों ने जिम्मे क्या डोर नॉकिंग करते हो तो उन्होंने की कहें कि जेकर तुम इतने MP वजो आते हैं तो करोगे इस खेत्र के लिए ज़्यादा?
ਇਮੀਗ੍ਰੇਸ਼ਨ ਦੇ ਲਈ ਅਸੀਂ ਸਾਰਾ ਲਾਈਕ ਵੀ ਸੈਡ ਰੀਅਸੈਸ ਕੀਤਾ ਜਾਏਗਾ, ਇਮੀਗ੍ਰੇਸ਼ਨ ਰੋਕੀ ਨਹੀਂ ਜਾਏਗੀ, ਬਟ ਇਕਨੋਮਿਕ ਇਮੀਗ੍ਰੇਸ਼ਨ 'ਤੇ ਜ਼ੋਰ ਹੋਏਗਾ ਜਿਹਦੇ 'ਚ ਕੈਨੇਡਾ ਨੂੰ ਫਾਇਦਾ ਹੈ. ਅਸੀਂ ਕੈਨੇਡਾ ਦੇ ਵਾਸਤੇ ਕਰਨੀ ਹੈ ਇਮੀਗ੍ਰੇਸ਼ਨ. ਇਹ ਤਾਂ ਨਹੀਂ ਕਿ ਅਸੀਂ ਇਮੀਗ੍ਰੇਸ਼ਨ ਦੀ ਡੋਰ ਖੋਲ੍ਹੀ ਹੋਈ ਹੈ ਅਤੇ ਜਿਹੜਾ ਮਰਜ਼ੀ ਆਈ ਜਾਏ. ਅਸੀਂ ਇਹ ਵੀ ਦੇਖਣਾ ਕਿ ਇਮੀਗ੍ਰੇਸ਼ਨ ਦੇ ਵਿੱਚ ਕੈਨੇਡਾ ਨੂੰ ਕੀ ਫਾਇਦਾ ਹੋ ਰਿਹਾ. ਇਸ ਲਈ ਇਕਨੋਮਿਕ ਇਮੀਗ੍ਰੇਸ਼ਨ 'ਤੇ ਜ਼ੋਰ ਹੋਏਗਾ, ਸਕਿੱਲਡ ਲੋਕਾਂ ਨੂੰ ਅੰਦਰ ਲਿਆਇਆ ਜਾਏਗਾ, ਉਹਦੇ 'ਤੇ ਕੋਈ ਰੋਕਥਾਮ ਨਹੀਂ ਹੋਏਗੀ, ਐਂਡ ਫੇਅਰ ਐਂਡ ਕੰਪੈਸ਼ਨੇਟ ਵੀ ਰਹੇਗਾ. ਫੈਮਿਲੀ ਰੀਯੂਨੀਫਿਕੇਸ਼ਨ ਹੋਏਗੀ, ਜਿਵੇਂ ਹੁਣ ਸਕਿੱਲਡ ਵਰਕਰਸ ਆਉਂਦੇ ਨੇ, ਜਿਵੇਂ ਫੋਰ ਇੰਸਟੈਂਸ ਟਰੱਕ ਡਰਾਈਵਰਸ ਆਉਂਦੇ ਨੇ ਦੂਜੀਆਂ ਕੰਟਰੀ ਤੋਂ, ਉਹਨਾਂ ਦੀਆਂ ਬੱਚੇ ਅਤੇ ਫੈਮਿਲੀਜ਼ ਪਿੱਛੇ ਹੁੰਦੀਆਂ ਨੇ, ਉਹਨਾਂ ਦੀ ਰੀਯੂਨੀਫਿਕੇਸ਼ਨ ਵੱਲ ਤਵੱਜੋ ਦਿੱਤੀ ਜਾਏਗੀ. ਸੋ ਜਿਹੜੇ ਆਲਰੇਡੀ ਵਰਕਰਸ ਇਨ ਕੈਨੇਡਾ ਹੈਗੇ ਨੇ, ਅਸੀਂ ਉਹਨਾਂ ਦੀ ਫੈਮਿਲੀ ਦੀ ਰੀਯੂਨੀਫਿਕੇਸ਼ਨ ਬਾਰੇ ਸੋਚਾਂਗੇ. ਜਿਵੇਂ ਤੁਸੀਂ ਇਕਨੋਮਿਕ ਇਮੀਗ੍ਰੇਸ਼ਨ ਦੀ ਗੱਲ ਕੀਤੀ ਹੈ ਕਿ ਉਹਨੂੰ ਵਧਾਵਾ ਦਿੱਤਾ ਜਾਊਗਾ, ਅਤੇ ਸਭ ਤੋਂ ਜ਼ਿਆਦਾ ਫਾਇਦਾ ਕੈਨੇਡਾ ਨੂੰ ਸਟੂਡੈਂਟਸ ਦੇ ਆਉਣ ਨਾਲ ਹੁੰਦਾ. ਇੰਟਰਨੈਸ਼ਨਲ ਸਟੂਡੈਂਟ ਆਉਂਦੇ ਨੇ ਤਾਂ ਕਿੰਨਾ ਜ਼ਿਆਦਾ ਇਹਦੇ ਨਾਲ ਆਰਥਿਕ ਸਥਿਤੀ ਮਜ਼ਬੂਤ ਜਿਹੜੀ ਕੈਨੇਡਾ ਦੀ ਹੋ ਰਹੀ ਹੈ, ਕਿੰਨੀਆਂ ਉਹਨਾਂ ਦੇ ਵੱਲੋਂ ਕਿੰਨੇ ਗੁਣਾ ਜ਼ਿਆਦਾ ਇੱਥੋਂ ਦੇ ਬੱਚਿਆਂ ਨਾਲੋਂ ਫੀਸਾਂ ਦਿੱਤੀਆਂ ਜਾਂਦੀਆਂ ਨੇ, ਅਤੇ ਉਹ ਫਿਰ ਉਹ 'ਚ ਵੀ ਵਾਧਾ ਕੀਤਾ ਜਾਊਗਾ. ਮਤਲਬ ਇੰਟਰਨੈਸ਼ਨਲ ਸਟੂਡੈਂਟਸ ਬਹੁਤ ਲਾਈਕ ਯੂ ਸੈਡ ਕਿ ਉਹ ਬਹੁਤ ਅੱਛੀ ਬੈਕਗਰਾਊਂਡ ਤੋਂ ਆ ਰਹੇ ਨੇ ਅਤੇ ਉਹ ਪੜ੍ਹਨ ਆ ਰਹੇ ਨੇ, ਸਾਰਾ ਕੁਛ ਠੀਕ ਹੈ. ਪਰ ਅਸੀਂ ਇਹ ਵੀ ਦੇਖਣਾ ਕਿ ਜਿਹੜੀ ਯੂਨੀਵਰਸਿਟੀਜ਼ ਦੀਆਂ ਫੀਸਾਂ ਨੂੰ ਇਹ ਅਪ ਕਰਨ ਲਈ ਕੀਤਾ ਗਿਆ ਸੀਗਾ, ਉਹ 3 ਗੁਣਾ ਜ਼ਿਆਦਾ ਦੇ ਰਹੇ ਨੇ. ਕਿ ਇਹ ਫੇਅਰ ਹੈ ਕਿ ਉਹਨਾਂ ਨੂੰ 3 ਗੁਣਾ ਦੇ ਅਤੇ ਸਾਡੇ ਸਟੂਡੈਂਟਸ ਵੀ ਤਦ ਯੂ ਨੋ ਕੰਟਰੀ ਦਾ ਜਿਹੜਾ ਰੇਟ ਹੈ ਆਪਣੇ ਕਾਲਜਿਜ਼ ਐਂਡ ਯੂਨੀਵਰਸਿਟੀਜ਼ ਦਾ ਡਿਫਰੈਂਟ ਹੈ, ਸਟੂਡੈਂਟਸ ਦਾ ਡਿਫਰੈਂਟ ਹੈ, ਅਤੇ ਉਹ 3 ਗੁਣਾ ਜ਼ਿਆਦਾ ਹੈ ਉਹਦੇ ਨਾਲ. ਔਰ ਸਪੇਸਿਸ ਵੀ ਉਨੀਆਂ ਹੀ ਨੇ ਜੋਬਸ ਦੀਆਂ ਜਿਹੜੇ ਕਿ ਫੋਰਨ ਇੰਟਰਨੈਸ਼ਨਲ ਸਟੂਡੈਂਟਸ ਵੀ ਕੰਪੀਟ ਕਰ ਰਹੇ ਨੇ ਉਹਨਾਂ ਜੋਬਸ ਲਈ, ਉਹੀ ਸਾਡੇ ਇੰਟਰਨਲ ਸਟੂਡੈਂਟਸ ਕੰਪੀਟ ਕਰ ਰਹੇ ਨੇ. ਇਹਦੇ ਲਈ ਰਿਜੈਂਟਮੈਂਟ ਬਹੁਤ ਵੱਧ ਰਹੀ ਹੈ ਇਨਸਾਈਡ ਦਾ ਕੰਟਰੀ. ਸੋ ਉਸ ਨੂੰ ਅਸੀਂ ਔਰਗਨਾਈਜ਼ 'ਤੇ ਇੱਕ ਸਟੈਪ ਪਿੱਛੇ ਲੈ ਕੇ ਔਰਗਨਾਈਜ਼ ਕਰਨਾ ਚਾਹੁੰਦੇ ਹਾਂ. ਔਰ ਰੋਕਥਾਮ ਤਾਂ ਅਸੀਂ ਕੋਈ ਨਹੀਂ ਪਾਉਣੀ, ਪਰ ਇਹ ਵੀ ਦੇਖਣਾ ਪੈਣਾ ਕਿ ਅਸੀਂ ਆਪਣੀ ਇੰਟਰਨਲ ਪਾਪੂਲੇਸ਼ਨ ਨੂੰ ਵੀ ਤਾਂ ਖੁਸ਼ ਕਰਨਾ ਨਾ. ਇਹ ਮੇਰਾ ਸਿਰਫ ਇਹੀ ਨਹੀਂ ਹੈ ਕਿ ਅਸੀਂ ਇਮੀਗ੍ਰੇਸ਼ਨ ਲਈ ਆਉਣੀ ਹੈ ਔਰ ਇਮੀਗ੍ਰੇਸ਼ਨ ਹੀ ਸਾਡਾ ਮੁੱਦਾ ਹੈ, ਬਿਲਕੁਲ ਨਹੀਂ. ਅਸੀਂ ਆਪਣੇ ਸਟੂਡੈਂਟਸ ਨੂੰ ਵੀ ਇੱਥੇ ਦੇਖਣਾ ਕਿ ਉਹਨਾਂ ਲਈ ਬਿਹਤਰ ਕੀ ਹੈ. ਅਤੇ ਫਿਰ ਰਣਦੀਪ ਸਰਾਏ ਨੇ ਇਸਦੇ ਉੱਤੇ ਹੀ ਦਾਅਵਾ ਕੀਤਾ ਸੀ ਕਿ ਹੁਣ ਉਹਨਾਂ ਦੀ ਅਸੀਂ ਕੁਝ ਦਿਨ ਪਹਿਲਾਂ ਇੰਟਰਵਿਊ ਲਈ ਹੈ ਕਿ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਆਉਂਦੇ ਨੇ ਉਹ ਕੈਨੇਡੀਅਨ ਸਟੂਡੈਂਟਸ ਦੇ ਸਪੋਟ ਨਹੀਂ ਲੈਂਦੇ. ਸਪੋਟਸ ਇਹ ਕਿਵੇਂ ਨਹੀਂ ਲੈਂਦੇ? ਕਿਉਂਕਿ ਦੇਰ ਆਰ ਓਨਲੀ ਲਿਮਿਟਿਡ ਸਪੋਟਸ ਹਰ ਪ੍ਰੋਗਰਾਮ ਦੇ ਵਿੱਚ. ਸਾਡੇ ਬੱਚਿਆਂ ਨੂੰ ਇੱਕ ਥਾਂ ਤੋਂ ਦੂਜੇ ਥਾਂ ਜਾਣਾ ਪੈਂਦਾ ਹੈ ਆਪਣੇ ਉਹੀਓ ਕੋਰਸ ਲੈਣ ਲਈ. ਦੇਰ ਆਰ ਲਿਮਿਟਿਡ ਸੀਟਸ, ਕੋਈ ਅਨਲਿਮਿਟਿਡ ਸੀਟਸ ਤਾਂ ਕਾਲਜਿਸ ਅਤੇ ਯੂਨੀਵਰਸਿਟੀਜ਼ ਵਿੱਚ ਹੈ ਨਹੀਂ. ਦੇਰ ਆਰ ਲਿਮਿਟਿਡ ਸੀਟਸ, ਔਰ ਇਹ ਆਪਾਂ ਸਾਰੇ ਜਾਣਦੇ ਹਾਂ ਕਿ ਦੇਰ ਆਰ ਓਨਲੀ ਲਿਮਿਟਿਡ ਸੀਟਸ ਜਿਹੜੇ ਕਿ ਉਹ ਭਰੇ ਜਾ ਰਹੀਆਂ ਨੇ. ਔਰ ਫਿਰ ਕਈ ਵਾਰੀ ਸਾਡੇ ਬੱਚਿਆਂ ਨੂੰ ਉਹ ਸਮੈਸਟਰ ਨਹੀਂ ਮਿਲਦਾ ਅਤੇ ਉਹਨਾਂ ਨੂੰ ਵੇਟ ਕਰਨਾ ਪੈਂਦਾ. ਮੈਂ ਇਹ ਨਹੀਂ ਕਹਿ ਰਹੀ ਕਿ ਇੰਟਰਨੈਸ਼ਨਲ ਸਟੂਡੈਂਟਸ ਨੂੰ ਨਾ ਲਿਆਓ ਜਾਂ ਨਹੀਂ ਮਿਲਣਾ ਚਾਹੀਦਾ, ਪਰ ਅਸੀਂ ਸਾਰੀ ਸਿਚੁਏਸ਼ਨ ਨੂੰ ਬੈਸਟ ਔਰਗਨਾਈਜ਼ ਕਰਕੇ ਹੈਂਡਲ ਕਰਨਾ ਚਾਹੁੰਦੇ ਹਾਂ, ਜਿਹਦੇ 'ਚ ਆਪਣੇ ਇੰਟਰਨਲ ਸਟੂਡੈਂਟਸ ਨੂੰ ਅਤੇ ਫੋਰਨ ਸਟੂਡੈਂਟਸ ਨੂੰ ਬਰਾਬਰੀ ਪ੍ਰੋਪਰ ਯੂ ਨੋ ਐਡਮਿਸ਼ਨ ਮਿਲ ਸਕੇ. ਅਤੇ ਫਿਰ ਜਦੋਂ ਤੁਸੀਂ ਅਫੋਰਡੇਬਿਲਟੀ ਦੀ ਗੱਲ ਕੀਤੀ, ਉਹਦੇ ਵਿੱਚ ਤੁਸੀਂ ਕੀ ਜ਼ਿਕਰ ਕਰਦੇ ਹੋ? ਕਿਉਂਕਿ ਲਿਬਰਲ ਸਰਕਾਰ ਵੱਲੋਂ ਸ਼ੁਰੂ ਤੋਂ ਜਦੋਂ ਤੋਂ ਚੋਣ ਮੁਹਿੰਮ ਸ਼ੁਰੂ ਹੋਈ ਹੈ, ਇਹੋ ਗੱਲ ਬਾਰ ਬਾਰ ਕਹੀ ਜਾ ਰਹੀ ਹੈ. ਜਸਟਿਨ ਟਰੂਡੋ ਨੇ ਵੀ ਇਹ ਗੱਲ ਕਹੀ ਸੀ, ਕੰਜ਼ਰਵੇਟਿਵਸ ਜਿਹੜੇ ਮਿਡਲ ਕਲਾਸ ਫੈਮਲੀਜ਼ ਹੈ ਉਹਨਾਂ ਦੇ ਉੱਤੇ ਘੱਟ, ਜਿਹੜੇ ਅਮੀਰ ਨੇ, ਅਮੀਰ ਬਿਜ਼ਨਸ ਨੇ, ਉਹਨਾਂ ਨੂੰ ਫਾਇਦਾ ਦੇਣ ਦੇ ਉੱਤੇ ਜ਼ਿਆਦਾ ਸੋਚਦੇ ਨੇ. ਇਹ ਤੁਹਾਡਾ ਸੋਚ ਹੋਏਗੀ. ਸਾਡੀ ਸੋਚ ਤਾਂ ਇਹ ਹੈ ਕਿ ਅਸੀਂ ਤਾਂ ਮਿਡਲ ਕਲਾਸ ਤੋਂ ਵੀ ਜਿਹੜੇ ਮਿਡਲ ਕਲਾਸ ਦੇ ਥੱਲੇ ਦੀ ਕਲਾਸ ਹੈ, ਟੈਕਸ ਕੱਟ ਉਹਨਾਂ ਦੇ ਅਜੇ ਕੱਲ੍ਹ ਹੀ ਸਾਡੇ ਟੈਕਸ ਕੱਟ ਰਿਲੀਜ਼ ਹੋਏ ਨੇ. ਹਰ ਫੈਮਲੀ ਨੂੰ $850 ਬਚੇਗਾ, 2 ਵਰਕਿੰਗ ਮੈਂਬਰਸ ਨੂੰ, ਹਸਬੈਂਡ ਵਾਈਫ ਨੂੰ. ਇਹ ਸੋ ਇਹ ਕਹਿਣਾ ਲਿਬਰਲਸ ਦਾ ਕਿ ਕੰਜ਼ਰਵੇਟਿਵਸ ਸਿਰਫ ਵੱਡਿਆਂ ਦੇ, ਸਗੋਂ ਇਹ ਕਾਰਪੋਰੇਸ਼ਨਸ ਨੂੰ ਪੈਸੇ ਦਿੰਦੇ ਨੇ. ਜਿਵੇਂ ਇਹਨਾਂ ਨੇ ਲੋਬ ਲੋਜ਼ ਨੂੰ ਫਰਿੱਜ ਖਰੀਦਣ ਵਾਸਤੇ $12 million ਦਿੱਤਾ ਗਿਆ, ਉਹ ਤੁਸੀਂ ਸੋਚਦੇ ਹੋ ਜਾਇਜ਼ ਹੈ? ਸੋ ਉਹਦੇ ਵਿੱਚ ਤਾਂ ਉਹਨਾਂ ਨੇ ਜਵਾਬ ਦਿੱਤਾ ਸੀ ਕਿ ਉਹਨਾਂ ਨੇ ਇੱਕ ਕੰਪੀਟੀਸ਼ਨ ਕੀਤਾ ਸੀਗਾ ਕਿ ਜਿਹੜਾ ਗ੍ਰੀਨ ਹਾਊਸ ਗੈਸਿਸ ਹੈ ਸਭ ਤੋਂ ਜ਼ਿਆਦਾ ਘੱਟ, ਜਿਹੜੀ ਕੰਪਨੀ ਦੇ ਵੱਲੋਂ ਉਹਨੂੰ ਰਿਲੀਜ਼, ਜਿੱਥੋਂ ਐਮਿਟ ਹੋਊਗੀ ਸਭ ਤੋਂ ਘੱਟ, ਉਹਨੂੰ ਉਹ ਕੰਪੀਟੀਸ਼ਨ ਜਿੱਤੂਗੀ, ਉਹਨੂੰ ਆਹ ਮਿਲੂਗਾ. ਅਤੇ ਉਹਨੇ ਉਹ ਕੰਪੀਟੀਸ਼ਨ ਜਿੱਤਿਆ ਸੀ ਤਾਂ ਕਿ ਵਧਾਵਾ ਦਿੱਤਾ ਜਾ ਸਕੇ ਕੰਪਨੀਆਂ ਨੂੰ ਕਿ ਉਹ ਕਲਾਈਮੇਟ ਚੇਂਜ ਦੇ ਵਿੱਚ ਆਪਣਾ ਯੋਗਦਾਨ ਪਾਉਣ, ਕਿ ਉਹ ਕਲਾਈਮੇਟ ਚੇਂਜ ਨੂੰ ਘਟੇ ਕਰਨ ਵਿੱਚ. ਚਲੋ ਉਹ ਮੈਂ ਇੱਥੇ ਉਹਨਾਂ ਦੀ ਡਿਬੇਟ ਦੀ ਅਤੇ ਆਰਗੂਮੈਂਟ ਕਰਨਾ ਨਹੀਂ ਚਾਹੁੰਦੀ. ਮੈਂ ਉਹ ਇਸ਼ੂਸ 'ਤੇ ਗੱਲਬਾਤ ਕਰਨਾ ਚਾਹੁੰਦੀ ਹਾਂ ਜਿਹੜਾ ਕਿ ਸਾਨੂੰ ਯੂਨਾਈਟਿਡ ਕਰਨ, ਸਾਨੂੰ ਡਿਵਾਈਡ ਨਾ ਕਰਨ ਐਜ਼ ਕੈਨੇਡੀਅਨਸ. ਸੋ ਮੈਂ ਉਹ ਤੁਸੀਂ ਪਲੀਜ਼ ਉਹਨਾਂ 'ਤੇ ਕਰੋ. ਉਹ ਉਹਨਾਂ ਦਾ ਕਹਿਣਾ ਹੈ, ਸਾਡਾ ਕਹਿਣਾ ਹੈ ਕਿ ਦੈਟ ਵਾਜ਼ ਨੋਟ ਰਿਕੁਆਇਰਡ. ਜਿਵੇਂ ਤੁਸੀਂ ਲੋਬ ਲੋਸ ਦੀ ਗੱਲ ਜ਼ਿਕਰ ਕੀਤਾ ਤਾਂ ਮੈਂ ਉਸ ਹਿਸਾਬ 'ਤੇ ਤੁਹਾਨੂੰ ਆਨਸਰ ਦਿੱਤਾ ਕਿ ਉਹਨਾਂ ਦਾ ਕੁਝ ਇਸ ਤਰ੍ਹਾਂ ਦਾ ਕਹਿਣਾ, ਕਿਉਂਕਿ ਅਸੀਂ ਵੀ ਇਹ ਸਵਾਲ ਉਹਨਾਂ ਨੂੰ ਪੁੱਛਿਆ ਸੀ
ਤੇ ਫਿਰ ਹੋਰ ਤੁਸੀਂ ਅਫੋਰਡੇਬਿਲਟੀ ਦੀ ਗੱਲ ਕੀਤੀ, ਇੱਕ ਗੱਲ ਹੋਰ, ਜਿਸ ਦਿਨ ਚੋਣ ਮੁਹਿੰਮ ਸ਼ੁਰੂ ਹੋਈ ਹੈ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵੈਨਕੂਵਰ ਦੇ ਵਿੱਚ ਰੈਲੀ ਕੀਤੀ ਹੈ, ਉਸ ਦਿਨ ਖਾਸ ਤੌਰ 'ਤੇ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਚਾਈਲਡ ਕੇਅਰ ਦੇ ਲਈ ਜਿੰਨੇ ਵੀ ਜਿਹੜਾ ਪੈਸਾ ਚਾਈਲਡ ਕੇਅਰ ਦੇ ਵਿੱਚ ਜਾਣਾ ਸੀਗਾ ਉਹ ਪੈਸਾ ਬਿਜ਼ਨਸਿਸ ਦੇ ਉੱਤੇ ਲਗਾਇਆ ਗਿਆ, ਚਾਈਲਡ ਕੇਅਰ ਨੂੰ ਉਹਦੇ ਵਿੱਚ ਜੋ ਪੈਸਾ ਲਗਾਉਣਾ ਸੀ ਉਹਨੂੰ ਇਗਨੋਰ ਕੀਤਾ ਗਿਆ, ਉਹਦੇ 'ਤੇ ਤੁਹਾਡਾ ਕੀ ਆਂਸਰ? ਇਗਨੋਰ ਕਿੰਨੇ ਕੀਤਾ, ਉਹਨਾਂ ਦੀ ਗੌਰਮੈਂਟ ਨੇ ਕੀਤਾ, ਪਿਛਲੇ 4 ਸਾਲ ਤਾਂ ਉਹੀ ਰੂਲ ਕਰ ਰਹੇ ਨੇ ਨਾ, ਹੋਰ ਤਾਂ ਕਿਸੇ ਨੇ ਨਹੀਂ ਕੀਤਾ। ਸੋ ਉਹਨਾਂ ਨੇ ਹੀ ਜੋ ਪੋਲਿਸੀਜ਼ ਇਨ ਪਲੇਸ ਕੀਤੀਆਂ ਨੇ, ਉਹ ਅਸੀਂ ਤਾਂ ਸਿਰਫ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਜਿਹੜੇ ਟੈਕਸ ਕ੍ਰੈਡਿਟਸ ਹਾਰਪਰ ਗਵਰਨਮੈਂਟ ਨੇ ਜਿਹੜੇ ਪਹਿਲਾਂ ਵੀ ਦਿੱਤੇ ਸੀ ਉਹ ਜਿਹੜੀ ਲਿਬਰਲ ਗਵਰਨਮੈਂਟ ਪਾਵਰ 'ਚ ਆਈ ਹੈ ਉਹਨਾਂ ਨੇ ਰਿਮੂਵ ਕਰ ਦਿੱਤੇ, ਜਿਵੇਂ ਡਾਂਸ ਲੈਸਨਸ ਲਈ ਜਾਂ ਸਟੂਡੈਂਟਸ ਦੇ ਫਿਜ਼ੀਕਲ ਫਿਟਨੈਸ ਦੇ ਕ੍ਰੈਡਿਟਸ, ਉਹ ਸਾਰੇ ਅਸੀਂ ਦੁਬਾਰਾ ਰੀਇਨਸਟੇਟ ਕਰਾਂਗੇ। ਸੋ ਸਾਡਾ ਤਾਂ ਹਰ ਹਾਲ ਇਹੀ ਕੋਸ਼ਿਸ਼ ਹੈ ਕਿ ਅਸੀਂ ਮੋਰ ਮਨੀ, ਸਾਡੀ ਐਂਡਰੂ ਸ਼ੇਅਰ ਦੀ ਇਹੀ ਹਰ ਚੰਦ ਕੋਸ਼ਿਸ਼ ਹੈ ਕਿ ਮੋਰ ਮਨੀ ਪਾਈ ਜਾਏ ਟੂ ਮਿਡਲ ਕਲਾਸ ਵਰਕਿੰਗ ਫੈਮਿਲੀਜ਼ ਸੋ ਦੈਟ ਦੇ ਕੈਨ ਗੈਟ ਅਹੈਡ। ਸਾਡਾ ਤਾਂ ਸਲੋਗਨ ਹੀ ਪਾਰਟੀ ਦਾ ਇਹ ਹੈ ਟੂ ਗੈਟ ਅਹੈਡ। ਗੋਇੰਗ ਫੋਰਵਰਡ ਡਜ਼ਨਟ ਮੀਨ ਗੋਇੰਗ ਫੋਰਵਰਡ, ਉਹ ਸਿਰਫ ਇਲੈਕਸ਼ਨ 'ਚ ਗੋਇੰਗ ਫੋਰਵਰਡ ਕਰ ਰਹੇ ਨੇ, ਪਹਿਲਾਂ ਉਹ ਆਪਣੀਆਂ ਜਿਹੜੀਆਂ ਉਹਨਾਂ ਨੇ ਕਮੀਆਂ ਉਹਨਾਂ ਦੀ ਗੌਰਮੈਂਟ ਦੀਆਂ ਹੈਗੀਆਂ ਨੇ, ਡੈਟ ਇੰਨਾ ਕੈਨੇਡਾ ਦਾ ਵੱਧ ਚੁੱਕਿਆ ਹੈ ਉਹਨਾਂ ਦੀ ਸਰਕਾਰ ਦੀ ਉਹਦੇ ਥੱਲੇ ਕਿ ਉਹ ਸਾਨੂੰ ਸਾਡੀਆਂ 2 ਜਨਰੇਸ਼ਨਸ ਕੈਨੇਡੀਅਨਸ ਦੀਆਂ ਲੱਗ ਜਾਣੀਆਂ ਨੇ ਉਸ ਨੂੰ ਪੇ ਕਰਨ ਲਈ। $34 billion ਸਿਰਫ ਇੰਟਰਸਟ ਪੇਮੈਂਟਸ ਹੋਣੀਆਂ ਨੇ ਉਸ ਜਿਹੜਾ ਉਹਨਾਂ ਨੇ ਅਨਾਊਂਸਮੈਂਟਸ ਕੀਤੀਆਂ ਨੇ, ਅਤੇ ਹੁਣ ਵੀ ਉਹ ਅਨਾਊਂਸਮੈਂਟਾਂ ਕਰਦੇ ਫਿਰ ਰਹੇ ਨੇ। ਇਹ ਪੈਸਾ ਕਿੱਥੋਂ ਆਉਣਾ, ਸੈਂਟਰਲ ਟ੍ਰੈਜਰੀ ਜਾਂ ਬਜਟ 'ਚ ਤਾਂ ਪੈਸਾ ਹੀ ਹੈ ਨਹੀਂ ਹੈ, ਬੋਰੋ ਕਰਕੇ ਲੋਕਾਂ ਨੂੰ ਸੇਵਾਵਾਂ ਪ੍ਰਦਾਨ ਕਰਨੀਆਂ ਉਹ ਤਾਂ ਕੋਈ ਦਾਨਿਸ਼ਬੰਦੀ ਨਹੀਂ ਹੈ। ਆਪਾਂ ਆਪਣੇ ਘਰਾਂ ਵਿੱਚ ਵੀ ਇੱਕ ਬੈਲੈਂਸਡ ਬਜਟ ਕਰਦੇ ਹਾਂ, ਆਪਣੇ ਕੋਲ ਜਿੰਨਾ ਹੁੰਦਾ ਉਨਾ ਹੀ ਖਰਚਦੇ ਹਾਂ ਇੱਕ ਸਕਸੈਸਫੁਲ ਜ਼ਿੰਦਗੀ ਲਈ, ਅਤੇ ਉਹੀ ਚੀਜ਼ ਇੱਕ ਕੰਟਰੀ ਲਈ ਵੀ ਲਾਗੂ ਹੈ ਕਿ ਜਿੰਨੇ ਪੈਸੇ ਕੋਲ ਹੋਣਗੇ ਉਹਦੇ ਹਿਸਾਬ ਨਾਲ ਹੀ ਸੇਵਾਵਾਂ ਪ੍ਰਦਾਨ ਕੀਤੀਆਂ ਜਾਣਗੀਆਂ। ਅਨਾਊਂਸਮੈਂਟਾਂ ਕਰਕੇ ਅਤੇ ਜੇ ਉਹ ਬੈਂਕਾਂ ਤੋਂ ਬੋਰੋ ਕਰਕੇ ਉਹਨਾਂ ਨੇ ਹੋਰ ਡੈਟ ਵਧਾ ਕੇ ਕਰਨਾ, ਇਹਦੇ 'ਚ ਤਾਂ ਕੋਈ ਉਹ ਨਹੀਂ ਹੈਗੀ, ਮੈਂ ਸਮਝਦੀ ਇਹਦੇ 'ਚ ਕੋਈ ਦੇਰ ਇਜ਼ ਨੋ ਬੈਟਰਮੈਂਟ ਫੋਰ ਕੈਨੇਡਾ। ਫਿਰ ਤੁਸੀਂ ਗੈਂਗ ਵਾਇਲੈਂਸ 'ਤੇ ਕਿਹਾ, ਉਹਦੇ 'ਤੇ ਤੁਸੀਂ ਕਿਹੋ ਜਿਹੇ ਕਦਮ ਚੁੱਕਣ ਦੀ ਗੱਲ ਕਰਦੇ ਹੋ? ਗੈਂਗ ਵਾਇਲੈਂਸ ਤਾਂ ਇਹ ਹੈ ਕਿ ਜੇ ਆਲਰੇਡੀ ਜਿਹੜੇ ਇਹਨਾਂ ਨੇ ਸਜ਼ਾਵਾਂ ਕੀਤੀਆਂ ਨੇ ਨੋਨ ਗੈਂਗ ਕ੍ਰਿਮੀਨਲਸ ਲਈ, ਉਹ ਬਲੈਂਕਿਟ ਉਹ ਹੈਗੀਆਂ ਨੇ, ਇਹ ਅਸੀਂ ਉਹਨੂੰ ਅਪ ਕਰਨਾ। ਜਿਹੜਾ ਨੋਨ ਗੈਂਗਸ ਨੇ ਉਹਨਾਂ ਦੇ ਤਾਂ ਇੱਥੇ ਆਪਾਂ ਨੂੰ ਸਰੀ ਵਿੱਚ ਪਤਾ ਹੀ ਹੈ ਕਿ ਉਹਨਾਂ ਦੀ ਵਾਇਲੈਂਸ ਹੁੰਦੀ ਰਹਿੰਦੀ ਹੈ। ਸੋ ਜਦੋਂ ਕਿਸੇ ਗੈਂਗ ਦਾ ਪਤਾ ਹੈ ਕਿ ਉਹ ਗੈਂਗ ਹੈ, ਉਹਨੂੰ ਦੁਬਾਰਾ ਸਿਰੇ ਕੋਰਟ ਵਿੱਚ ਪ੍ਰੂਵ ਕਰਨ ਦੀ ਲੋੜ ਨਹੀਂ ਹੈ ਕਿ ਇਹ ਗੈਂਗ ਹੈ, ਇਸਟੈਬਲਿਸ਼ ਫੈਕਟ ਹੈ ਕਿ ਉਹ ਗੈਂਗ ਹੈ, ਕਿਉਂਕਿ ਪਹਿਲੀਆਂ ਵੀ ਕਨਵਿਕਸ਼ਨਸ ਹੈਗੀਆਂ ਨੇ। ਸੋ ਉਹਨਾਂ ਦੀ ਕ੍ਰਾਈਮ, ਉਹਨਾਂ ਦੀ ਜਿਹੜੀ ਸਜ਼ਾ ਹੋਏਗੀ ਉਹ ਬਹੁਤ ਅਪ ਕੀਤੀ ਜਾਏਗੀ, ਔਰ ਜਿਹੜੇ ਗਨ ਵਾਇਲੈਂਸ ਵਿੱਚ ਹੈਗੇ ਨੇ ਉਹਨਾਂ ਨੂੰ ਤਾਂ ਬਿਹਾਈਂਡ ਬਾਰਸ ਬੜੀ ਦੇਰ ਲਈ ਪਾਇਆ ਜਾਏਗਾ। ਇਸ ਤਰ੍ਹਾਂ ਲਈ ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਜਿਵੇਂ ਡੋਰ ਨੋਕਿੰਗ ਕਰਦੇ ਹੋ, ਤੁਹਾਨੂੰ ਲੋਕ ਸਵਾਲ ਜਿਹੜੇ ਕਰਦੇ ਨੇ ਕਿਹੋ ਜਿਹੇ ਸਵਾਲ ਸਾਹਮਣੇ ਆਉਂਦੇ? ਉਹ ਲੋਕ ਬਹੁਤ ਅਨਹੈਪੀ ਨੇ ਇੰਟਰਨੈਸ਼ਨਲ ਸਟੂਡੈਂਟਸ ਦੀ, ਉਹ ਕਹਿੰਦੇ ਨੇ ਕਿ ਇੱਕ ਤਾਂ ਕਿਰਾਏ ਬਹੁਤ ਵੱਧ ਗਏ ਨੇ, ਇੱਕ ਆਮ ਬੰਦੇ ਲਈ ਜਿਹੜਾ ਕਿ ਇੱਕ ਘਰ ਨਹੀਂ ਇੱਥੇ ਅਫੋਰਡ ਕਰ ਸਕਦਾ ਉਹਨੂੰ ਵੀ ਉਹੀ $1500 ਦੇਣਾ ਪੈਂਦਾ, ਕਿਉਂਕਿ ਸਟੂਡੈਂਟਸ ਨੇ ਉਹ ਰੇਟ ਬਣਾ ਦਿੱਤਾ ਹੈ। ਉਹ 4-4 ਜਣੇ ਇਕੱਠੇ ਰਹਿ ਕੇ ਇੱਕ ਬੈੱਡ $500 ਦਾ ਜਾ ਰਿਹਾ। ਪੀਪਲ ਆਰ ਨੋਟ ਹੈਪੀ ਵਿਦ ਦਿਸ ਸਿਚੁਏਸ਼ਨ, ਉਹ ਕਹਿੰਦੇ ਨੇ ਕਿ ਜਿਹੜੇ ਘਰ ਨਹੀਂ ਖਰੀਦ ਸਕਦੇ, ਹੁਣ ਸਾਰਿਆਂ ਕੋਲ ਹੀ ਤਾਂ ਘਰ ਹੈ ਨਹੀਂ ਨਾ, ਜਿਹੜੇ ਨਹੀਂ ਖਰੀਦ ਕਰ ਸਕਦੇ ਉਹ ਕਿੱਧਰ ਨੂੰ ਜਾਣ? 650-650 ਤੱਕ ਤਾਂ ਰੈਂਟ ਪਹੁੰਚ ਗਿਆ ਸਰੀ ਵਿੱਚ। ਮਤਲਬ ਉਹਨਾਂ ਦਾ ਕਹਿਣਾ, ਤੁਹਾਡਾ ਕਹਿਣਾ ਕਿ ਇੰਟਰਨੈਸ਼ਨਲ ਸਟੂਡੈਂਟਸ ਦੇ ਕਰਕੇ ਰੈਂਟ ਉੱਪਰ ਗਏ ਨੇ? ਇਹ ਇੰਟਰਨੈਸ਼ਨਲ ਸਟੂਡੈਂਟਸ, ਕਿਉਂਕਿ ਆਪਣੇ ਸਰੀ ਵਿੱਚ ਹੀ ਸਾਰੇ ਬੱਚੇ ਲਾਈਕ ਕਰਦੇ ਨੇ ਇੱਥੇ ਰਹਿਣਾ, ਔਰ ਸਾਨੂੰ ਵੀ ਪਤਾ ਹੈ ਕਿ ਜਿਹੜਾ ਪਾਕਿਸਤਾਨ, ਇੰਡੀਆ ਤੋਂ ਜਿੰਨੇ ਵੀ ਸਟੂਡੈਂਟਸ ਆ ਰਹੇ ਨੇ ਉਹ ਸਰੀ ਵਿੱਚ ਹੀ ਨੇ। ਮੈਂ ਇਹ ਨਹੀਂ ਕਹਿੰਦੀ ਕਿ ਉਹ ਦੂਜੇ ਪਾਸਿਆਂ ਤੋਂ ਨਹੀਂ ਗਏ, ਕਿਉਂਕਿ ਇਮੀਗ੍ਰੇਸ਼ਨ ਡਿਪਾਰਟਮੈਂਟ 'ਚ ਮੈਂ ਕੰਮ ਕਰਦੀ ਹਾਂ, ਮੈਨੂੰ ਸਾਰਾ ਡਿਟੇਲ ਪਤਾ ਹੈ ਕਿਹੜੇ ਬੱਚੇ ਕਿੱਥੇ ਜਾ ਰਹੇ ਨੇ। ਪਰ ਮੇਰਾ ਕਹਿਣ ਦਾ ਮਤਲਬ ਹੈ ਕਿ ਦਿਸ ਹੈਜ਼ ਬੀਨ ਅ ਕੰਟਰੀਬਿਊਟਰੀ ਫੈਕਟਰ ਟੂ ਰੇਜ਼ਿੰਗ ਆਫ ਰੈਂਟਸ ਇਨ। ਇਹ ਨਹੀਂ ਮੈਂ ਕਹਿੰਦੀ ਕਿ ਕੰਪਲੀਟਲੀ ਹੈਗਾ, ਦੈਟ ਇਜ਼ ਸ਼ੋਰਟੇਜ ਆਫ ਹਾਊਸਿੰਗ, ਉਹ ਵੀ ਇੱਕ ਰੀਜ਼ਨ ਹੈ, ਕਿਉਂਕਿ ਨੇਰੇ ਇੰਟਰਨੈਸ਼ਨਲ ਸਟੂਡੈਂਟਸ ਨਹੀਂ ਨੇ, ਕਿਉਂਕਿ ਅਸੀਂ ਇੰਨੇ ਇਮੀਗ੍ਰੈਂਟਸ ਲਿਆ ਰਹੇ ਹਾਂ ਇਨ ਟੂ ਦਾ ਕੰਟਰੀ, ਉਹਨਾਂ ਨੂੰ ਉਹ ਵੀ ਤਾਂ ਪ੍ਰੈਸ਼ਰ ਪਾ ਰਹੇ ਨੇ ਨਾ ਹਾਊਸਿੰਗ 'ਤੇ। ਸੋ ਇੱਕ ਕਲਮੀਨੇਸ਼ਨ ਆਫ ਫੈਕਟਰਸ ਹੈ ਜਿਹੜਾ ਕੋਜ਼ ਕਰ ਰਿਹਾ ਹੈ ਫੋਰ ਦਾ ਰੈਂਟਲਸ ਟੂ ਰਾਈਜ਼। ਜਿਹੜਾ ਤੁਸੀਂ ਹਾਊਸਿੰਗ ਦੀ ਗੱਲ ਕੀਤੀ ਹੈ ਕਿ ਸਰੀ ਸੈਂਟਰ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਕਈ ਲੋਕ ਹੈਗੇ ਨੇ ਹੋਮਲੈਸ ਨੇ, ਆਪਾਂ ਖਾਸ ਤੌਰ ਦੇ ਉੱਤੇ ਜਿਹੜਾ ਮੈਟਰੋ ਸਕਾਈਟ੍ਰੇਨ ਸਟੇਸ਼ਨ ਦੇ ਕੋਲ ਦੇਖ ਸਕਦੇ ਕਿੰਨੇ ਹੋਮਲੈਸ ਉੱਥੇ ਮੌਜੂਦ ਹੁੰਦੇ ਨੇ ਆਲਮੋਸਟ ਹਰ ਟਾਈਮ, ਅਤੇ ਉਹਦੇ ਬਾਰੇ ਕੀ ਕਹਿਣਾ? ਮੇਰਾ ਇਹ ਸਾਡੀ ਜੇ ਕੰਜ਼ਰਵੇਟਿਵ ਗਵਰਨਮੈਂਟ ਫੋਰਮ ਹੁੰਦੀ ਹੈ ਉਹ ਕਹਿੰਦੇ ਨੇ ਅਸੀਂ ਅਫੋਰਡੇਬਿਲਿਟੀ ਹਾਊਸਿੰਗ ਇੱਦਾਂ ਕੰਟਰੋਲ 'ਚ ਲਿਆਉਣੀ ਹੈ ਜਿਹਦੇ ਨਾਲ ਅਸੀਂ ਪ੍ਰੋਵਿੰਸਿਸ ਨਾਲ ਅਤੇ ਮਿਊਨਸਪੈਲਿਟੀਜ਼ ਨਾਲ ਕਲੋਜ਼ਲੀ ਕੰਮ ਕਰਕੇ ਅਸੀਂ ਔਰ ਜਿਹੜੀ ਰੈਗੂਲੇਟੋਰੀ ਉਹ ਵਾਧੇ ਪਏ ਹੋਏ ਨੇ ਜਿਹੜੇ ਰੈੱਡ ਟੇਪ ਹੈਗਾ ਉਸਨੂੰ ਘਟਾ ਕੇ ਅਸੀਂ ਡਿਵੈਲਪਮੈਂਟ ਜ਼ਿਆਦਾ ਸੋਸ਼ਲ ਹਾਊਸਿੰਗ ਦੀ ਅਤੇ ਉਹਦੇ ਵਿੱਚ ਜ਼ਿਆਦਾ ਫੰਡਿੰਗ ਦੇਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਅਸੀਂ ਇਸ ਚੀਜ਼ 'ਤੇ ਕਾਬੂ ਪਾ ਸਕੀਏ, ਬਿਕੋਜ਼ ਅਨਅਫੋਰਡੇਬਿਲਿਟੀ ਬਹੁਤ
ਉੱਤੇ ਜਾ ਚੁੱਕੀ ਹੈ। ਅੰਤ ਵਿੱਚ ਤੁਸੀਂ ਆਪਣੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਉਹ ਤੁਹਾਨੂੰ ਵੋਟ ਕਿਉਂ ਪਾਉਣ? ਮੈਂ ਤਾਂ ਬਸ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਕੋਲ 25 ਸਾਲ ਦਾ ਤਜਰਬਾ ਹੈ ਗੌਰਮੈਂਟ ਆਫ BC ਨਾਲ ਕੰਮ ਕਰਨ ਦਾ। ਮੈਂ ਇੱਥੋਂ ਐਵੇਂ ਕੰਮ ਕਰਦੀ ਉੱਠ ਕੇ ਨਹੀਂ ਆਈ, ਮੈਨੂੰ ਪਤਾ ਗਵਰਮੈਂਟਸ ਕਿਵੇਂ ਰਨ ਕਰਦੀਆਂ ਨੇ ਔਰ ਕਿਵੇਂ ਕੰਮ ਕੀਤਾ ਜਾਏਗਾ। ਔਰ ਮੈਂ ਆਪਣੇ ਰੈਜ਼ੀਡੈਂਟਸ, ਸਰੀ ਰੈਜ਼ੀਡੈਂਟਸ ਨੂੰ, ਖਾਸ ਕਰਕੇ ਸਰੀ ਸੈਂਟਰਲ ਵਾਲਿਆਂ ਨੂੰ ਇਹ ਪ੍ਰੋਮਿਸ ਕਰਦੀ ਹਾਂ ਕਿ ਮੈਂ ਬਹੁਤ ਵਰਕ ਹਾਰਡ ਕਰਾਂਗੀ ਤਾਂ ਕਿ ਜਿੱਥੋਂ ਵੀ ਫੈਡਰਲ ਫੰਡਿੰਗ ਮੈਨੂੰ ਮਿਲ ਸਕਦੀ ਹੈ ਆਪਣੇ ਇਨਫਰਾਸਟਰਕਚਰ ਵਾਸਤੇ, ਜਿਵੇਂ ਕਿ ਟਰਾਂਸਲਿੰਕ ਦੀ ਐਕਸਪੈਂਸ਼ਨ ਹੈ ਜਾਂ ਕਿਤੇ ਵੀ ਜੋ ਵੀ ਫੰਡਿੰਗ ਮੈਨੂੰ ਮਿਲ ਸਕਦੀ ਹੈ, ਮੈਂ ਫਸਟ ਇਨ ਦਾ ਲਾਈਨ ਹੋਵਾਂਗੀ ਟੂ ਗੈਟ ਦੈਟ ਫੰਡਿੰਗ ਆਪਣੀ ਰਾਈਡਿੰਗ ਵਾਸਤੇ, ਤਾਂ ਕਿ ਮੈਂ ਸਾਰੇ ਇਹਨਾਂ ਮੁਸ਼ਕਲਾਂ 'ਤੇ ਕਾਬੂ ਪਾ ਸਕਾਂ। ਔਰ ਮੈਂ ਸਾਰਿਆਂ ਨੂੰ ਕੰਸਲਟੇਸ਼ਨ ਕਰਦੀ ਰਵਾਂਗੀ। ਇਹ ਨਹੀਂ ਕਿ ਜੇ ਮੈਂ ਜਿੱਤ ਕੇ MP ਬਣ ਗਈ ਤਾਂ ਬਸ 4 ਸਾਲ ਲਈ ਹੁਣ ਮੈਂ ਬਹਿ ਜਾਣਾ, ਮੈਂ ਫਿਰ ਵੀ ਉਹਨਾਂ ਨਾਲ ਸਭ ਨੂੰ ਮਿਲਾਂਗੀ ਔਰ ਹਮੇਸ਼ਾ ਟਾਊਨ ਹਾਲ ਮੀਟਿੰਗਸ ਕਰਦੀ ਰਵਾਂਗੀ ਜਿਹਦੇ ਵਿੱਚ ਮੈਨੂੰ ਉਹਨਾਂ ਦੀ ਫੀਡਬੈਕ ਆਪਣੇ ਰੈਜ਼ੀਡੈਂਟ ਸਰੀ ਸੈਂਟਰਲ ਦਿਆਂ ਦੀ ਮਿਲਦੀ ਰਹੇ ਔਰ ਮੈਂ ਉਹਨਾਂ ਦੀ ਆਵਾਜ਼ ਓਟਵਾ ਤੱਕ ਪਹੁੰਚਾਉਂਦੀ ਰਵਾਂ। ਤੁਹਾਡਾ ਬਹੁਤ ਬਹੁਤ ਧੰਨਵਾਦ TV ਪੰਜਾਬ 'ਤੇ ਗੱਲਬਾਤ ਕਰਨ ਲਈ। ਥੈਂਕ ਯੂ ਸੋ ਮੱਚ ਫੋਰ ਕਮਿੰਗ ਟੂਡੇ। ਜਿਵੇਂ ਕਿ ਅਸੀਂ ਇਸ ਸਮੇਂ ਟੀਨਾ ਬੈਂਸ ਨਾਲ ਗੱਲਬਾਤ ਕੀਤੀ ਜੋ ਕਿ ਸਰੀ ਸੈਂਟਰ ਤੋਂ ਕੰਜ਼ਰਵੇਟਿਵਸ ਦੇ ਵੱਲੋਂ MP ਦੇ ਲਈ ਉਮੀਦਵਾਰ ਨੇ, ਜਿਨ੍ਹਾਂ ਤੋਂ ਅਸੀਂ ਬਹੁਤ ਸਾਰੇ ਸਵਾਲਾਂ ਦੇ ਜਵਾਬ ਲਏ। ਇਸੇ ਨਾਲ ਹੀ ਫੈਡਰਲ ਇਲੈਕਸ਼ਨ ਦੀਆਂ ਹੋਰ ਅਪਡੇਟਸ ਲਈ ਤੁਸੀਂ ਦੇਖਦੇ ਰਹੋ TV ਪੰਜਾਬ।